ਇਹਦੇ ਇੱਕ ਬਹਾਨਾ ਰੱਬ ਦੇ ਆ ਵੀ ਅਸੀਂ ਕਿੱਦਾਂ ਆਪਣੀ ਗਰਾਊਂਡ ਕਿੱਦਾਂ ਬਣਾਉਣੀ ਆ ਬਸ ਹੋਰ ਕੋਈ ਮਸਲਾ ਨਹੀਂ ਆ ਇਹਨਾਂ ਨੂੰ ਗੁਰਬਾਣੀ ਦਾ ਜਾਂ ਕੋਈ ਦੂਜੀ ਤੀਜੀ ਗੱਲ ਹੈ ਬਿਲਕੁਲ ਤੁਸੀਂ ਵੇਖੋ ਕਿੰਨਾ ਕੁਝ ਹੋ ਚੁੱਕਾ ਇਹਨਾਂ ਨੇ ਕਦੀ ਕੁਝ ਕੀਤਾ ਸਿਰਫ ਇਹ ਹੁਣ ਬਾਦਲ ਡਿੱਗਾ ਪਿਆ ਤੇ ਉਹਨੂੰ ਫੜ ਫੜ ਠਾਉਂਦਾ ਆ ਬਸ विरोध भी कर रहे हो पर उसके नाल नाल आ भी कह रहे हो कि जे सरकार ने किया है तो उन्हें दखल नहीं देना चाहिए सरकारों नूं पर ना ना करते कि ना कि एस जी पी सी नूं जरूर जिहड़ा चैनल शुरू करना चाहिए सी क्यों गल नहीं मनी गई वेखो जी पी टी सी न्यूज का अज तो नहीं आ बड़े लंबे समय तो रौला पै रहा पहले गुप्त सी हुण तो शरेआम ही हो गया भी पी टी सी न्यूज बादलों का पर वह नहीं मनी जथेदार की जी अणसुनी की गई अणसुनी की गई तो चैनल नहीं बनाया श्रोमणी कमेटी को इन्ना वड्डा बजट है कि पंजाब सरकार नूं वध साडे को श्रोमणी कमेटी को पैसे आ बजट है पर इन्होंने चैनल नहीं बनाया जे नहीं बनाया तो फिर भगवंत सिंह मान ने जे वो गल की भी एक्ट पास करके ज चैनल चलावे असी उहदे नाल सहमत नहीं गए पर असी ये गल कहिंदे आ भी ये नौबत घुआई जे श्रोमणी गुरद्वारा प्रबंधक कमेटी अपना चैनल बना लैंदी तो हर गरीब सिखां दे घर विच जिहड़ी उह गुरबाणी चल जाती क्योंकि वह सैटअप बॉक्स इन्होंने अपनियां कमीशनां रख के दे सरकार की दखलअंदाजी के नाल असी सहमत नहीं है नहीं करनी चाहिए पर यह नलायकी श्रोमणी गुरद्वारा प्रबंधक कमेटी की है कि इन्हों अपना चैनल जिहड़ा सिंघ साहब दे कहण ते ही बना लेना चाहिए सी निजी चैनल जिसे तुसी गल कर रहे हो उस दे चैनल का भी जिहड़ा एक उन्हां दा कॉन्ट्रैक्ट होया होया सी जिहड़ा एक अनुबंध होया होया सीगा उन्हां दा वो खत्म होने वाला तकरीबन आखिरी पड़ा ते हैगा क्योंकि बजट साडे को अपना हैगा वा क्यों अहीं एक निजी परिवार नूं जिहड़ा फायदा दे रहे हां ये नहीं होना चाहिए ते अपना चैनल बनाउण वधिया गल आ सरकार एक पासे एस जी पी सी एक पासे है चैनल लाण दी गल विच लटकी हुई है बेनती करते हैं कि अपना चैनल चलाओ तो संगत घर घर गुरबाणी पहुंचाओ तो सरकार को लोड़ ही ना पवे सरकार की दखलअंदाजी जी गलत आहियां ने सेंटर करे चाहे पंजाब करे एस जी पी सी ने कह दिता भी असी सरकार नाल आडा लवांगे जे इन केस यह जिहड़ा एक्ट ना रुक गया जनरल इजलास होया तुसी भी सुनिया तुसी भी सुनिया इत्थे बस इत्थे गल समझण दी लोड़ है लोकां नूं संगतां नूं सारियां नूं यह गल समझण दी लोड़ है आडे दा मतलब आ भी डिस्टर्ब करना किसे नूं माहौल पंजाब दा खराब करना तुसी अपना चैनल बना लो ते ओह आपे बैक हो जाणा कम्म ਤੁਸੀਂ ਦੇਖ ਰਹੇ ਹੋ D5 ਚੈਨਲ ਪੰਜਾਬੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ ਨੇ ਅੱਜ ਪ੍ਰੈਸ ਕਲੱਬ ਦੇ ਵਿੱਚ ਇੱਕ ਪ੍ਰੈਸ ਵਾਰਤਾ ਕੀਤੀ ਹੈ ਪ੍ਰੈਸ ਕਾਨਫਰੰਸ ਕੀਤੀ ਹੈ ਉਹਦੇ ਵਿੱਚ ਬੇਸਿਕਲੀ ਜਿਹੜਾ ਅੱਜ ਕੱਲ ਇੱਕ ਪਾਰਟਿਕੂਲਰ ਚੈਨਲ ਨਿੱਜੀ ਚੈਨਲ ਨੂੰ ਲੈ ਕੇ ਇੱਕ ਗੱਲ ਹੋਈ ਹੋਈ ਹੈ ਕਿ ਸਾਰੇ ਗੁਰਬਾਣੀ ਪ੍ਰਸਾਰ ਜਿਹੜਾ ਉਹਨਾਂ ਨੂੰ ਸਾਰੇ ਅਧਿਕਾਰ ਦਿੱਤੇ ਹੋਏ ਨੇ ਤੇ ਸਰਕਾਰ ਨੇ ਇੱਕ ਐਕਟ ਪਾਸ ਕਰ ਦਿੱਤਾ ਗੁਰਦੁਆਰਾ ਐਕਟ ਜਿਹੜਾ 25 ਪਾਸ ਕਰ ਦਿੱਤਾ ਗਿਆ ਤੇ 125 ਬਣਾ ਦਿੱਤਾ ਗਿਆ ਉਸ ਨੂੰ ਲੈ ਕੇ ਐਸ ਜੀ ਪੀ ਸੀ ਸਰਕਾਰ ਕਿਤੇ ਨਾ ਕਿਤੇ ਆਮੋ ਸਾਹਮਣੇ ਜ਼ਰੂਰ ਦਿਖਾਈ ਦੇ ਰਹੇ ਪਿਛਲੇ ਦਿਨਾਂ ਦੇ ਵਿੱਚ ਪਰ ਅੱਜ ਜਿਹੜੀ ਸਤਿਕਾਰ ਕਮੇਟੀ ਨੇ ਇੱਥੇ ਪ੍ਰੈਸ ਕਾਨਫਰੰਸ ਕੀਤੀ ਹੈ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਆਪਣੀ ਗੱਲ ਰੱਖੀ ਹੈ ਉਹਨਾਂ ਨੇ ਵੀ ਕਿਹਾ ਹੈ ਕਿ ਚਾਹੇ ਸਰਕਾਰ ਨੇ ਐਕਟ ਪਾਸ ਕਰ ਦਿੱਤਾ ਉਹ ਆਪਣੇ ਆਪ ਦੇ ਵਿੱਚ ਇੱਕ ਵੱਖ ਗੱਲ ਹੈਗੀ ਹੈ ਚਰਚਾ ਦਾ ਵਿਸ਼ਾ ਹੋ ਸਕਦਾ ਪਰ ਨਾ ਨਾ ਕਰਦੇ ਐਸ ਜੀ ਪੀ ਸੀ ਨੂੰ ਜੇ ਕਿਹਾ ਗਿਆ ਸੀ ਕਿ ਚੈਨਲ ਜਿਹੜਾ ਉਹ ਸ਼ੁਰੂ ਕਰਨ ਤੇ ਉਹਨਾਂ ਨੇ ਕਿਉਂ ਕੀਤਾ ਸਾਡੇ ਨਾਲ ਮਨਜੀਤ ਸਿੰਘ ਝਬਾਲ ਪ੍ਰਧਾਨ ਪੰਜ ਪ੍ਰਧਾਨਾਂ ਚੋਂ ਇੱਕ ਪ੍ਰਧਾਨ ਨੇ ਜਿਹੜੇ ਸਤਿਕਾਰ ਕਮੇਟੀ ਦੇ ਪੰਜ ਪ੍ਰਧਾਨ ਨੇ ਪੰਜਾਬ ਦੇ ਉਹਨਾਂ ਚੋਂ ਇੱਕ ਨੇ ਉਹਨਾਂ ਨਾਲ ਗੱਲਬਾਤ ਕਰਦੇ ਇਸ ਵਿਸ਼ੇ ਤੇ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਸਾਹਿਬ ਵਾਹਿਗੁਰੂ ਜੀ ਫਤਿਹ ਜੀ ਵਾਹਿਗੁਰੂ ਜੀ ਫਤਿਹ ਜੀ ਜਿੱਥੋਂ ਤੱਕ ਗੱਲ ਕਰੀਏ ਝਬਾਲ ਸਾਹਿਬ ਤੁਸੀਂ ਵੀ ਪੰਜ ਪ੍ਰਧਾਨਾਂ ਚੋਂ ਇੱਕ ਪ੍ਰਧਾਨ ਹੈਗੇ ਹੋ ਸਤਿਕਾਰ ਕਮੇਟੀ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਕਮੇਟੀ ਪੰਜਾਬ ਜਿਹੜੀ ਹੈ ਉਸਨੇ ਅੱਜ ਇੱਕ ਪ੍ਰੈਸ ਵਾਰਤਾ ਕੀਤੀ ਹੈ ਤੁਸੀਂ ਖਾਸ ਕਰਕੇ ਗੱਲ ਕੀਤੀ ਹੈਗੀ ਹੈ ਕਿ ਜਿਹੜਾ ਪ੍ਰਚਾਰ ਪ੍ਰਸਾਰ ਇੱਕ ਨਿੱਜੀ ਚੈਨਲ ਨੂੰ ਦਿੱਤਾ ਹੋਇਆ ਉਸ ਨੂੰ ਲੈ ਕੇ ਤੁਸੀਂ ਉਸ ਦੀ विरोध भी कर रहे हो पर उसके नाल नाल आ भी कह रहे हो कि जे सरकार ने किया है तो उन्हें दखल नहीं देना चाहिए सरकारों पर ना ना करते कि ना कि एस जी पी सी जरूर जिहड़ा चैनल शुरू करना चाहिए सी क्यों गल नहीं मनी गई वेखो जी पी टी सी न्यूज का अज तो नहीं आ बड़े लंबे समय तो रौला पै रहा पहले गुप्त सी हुण तो शरेआम ही हो गया भी पी टी सी न्यूज बादलों का
ਤੇ ਬਾਦਲਾਂ ਦਾ ਨਿਊਜ਼ ਹੋਣ ਕਰਕੇ ਜਿਹੜਾ ਵਾ ਸਿੰਘ ਸਾਹਿਬ ਨੇ ਵੀ ਪਿੱਛੇ ਹਰਪ੍ਰੀਤ ਸਿੰਘ ਹੋਣਾਂ ਨੇ ਵੀ ਸ਼੍ਰੋਮਣੀ ਕਮੇਟੀ ਨੂੰ ਇੱਕ ਹੁਕਮ ਕਹਿ ਲਓ ਜਾਂ ਸੰਦੇਸ਼ ਕਹਿ ਲਓ ਕਿਹਾ ਸੀ ਕਿ ਇੱਕ ਸ਼੍ਰੋਮਣੀ ਕਮੇਟੀ ਨੂੰ ਆਪਣਾ ਚੈਨਲ ਬਣਾਉਣਾ ਚਾਹੀਦਾ ਵਾ ਕਿਉਂਕਿ ਸੰਗਤਾਂ ਵਿਰੋਧ ਕਰ ਰਹੀਆਂ ਸੀ ਠੀਕ ਹੈ ਜੀ ਪਰ ਉਹ ਨਹੀਂ ਮੰਨੀ ਜਥੇਦਾਰ ਦੀ ਜਿਹੜੀ ਅਣਸੁਣੀ ਕੀਤੀ ਗਈ ਅਣਸੁਣੀ ਕੀਤੀ ਗਈ ਤੇ ਚੈਨਲ ਨਹੀਂ ਬਣਾਇਆ ਸ਼੍ਰੋਮਣੀ ਕਮੇਟੀ ਕੋਲ ਇੰਨਾ ਵੱਡਾ ਬਜਟ ਆ ਕਿ ਪੰਜਾਬ ਸਰਕਾਰ ਨੂੰ ਵੱਧ ਸਾਡੇ ਕੋਲ ਸ਼੍ਰੋਮਣੀ ਕਮੇਟੀ ਕੋਲ ਪੈਸੇ ਆ ਬਜਟ ਆ ਪਰ ਇਹਨਾਂ ਨੇ ਚੈਨਲ ਨਹੀਂ ਬਣਾਇਆ ਜੇ ਨਹੀਂ ਬਣਾਇਆ ਤੇ ਫਿਰ ਭਗਵੰਤ ਸਿੰਘ ਮਾਨ ਨੇ ਜੇ ਉਹ ਗੱਲ ਕੀਤੀ ਆ ਵੀ ਐਕਟ ਪਾਸ ਕਰਕੇ ਜਾਂ ਚੈਨਲ ਚਲਾਵਾਂਗੇ ਅਸੀਂ ਉਹਦੇ ਨਾਲ ਸਹਿਮਤ ਨਹੀਂ ਗਏ ਪਰ ਅਸੀਂ ਇਹ ਗੱਲ ਕਹਿੰਦੇ ਹਾਂ ਵੀ ਇਹ ਨੌਬਤ ਕੋ ਆਈ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਚੈਨਲ ਬਣਾ ਲੈਂਦੀ ਤੇ ਹਰ ਗਰੀਬ ਸਿੱਖਾਂ ਦੇ ਘਰ ਵਿੱਚ ਜਿਹੜੀ ਉਹ ਗੁਰਬਾਣੀ ਚੱਲ ਜਾਂਦੀ ਕਿਉਂਕਿ ਉਹ ਸੈਟਅਪ ਬਾਕਸ ਇਹਨਾਂ ਨੇ ਆਪਣੀਆਂ ਕਮਿਸ਼ਨਾਂ ਰੱਖ ਕੇ ਤੇ ਉਹ ਜਿਹੜਾ ਵਿਚਾਰਾ ਦਿਹਾੜੀ ਵਾਲਾ ਬੰਦਾ ਉਹ ਨਹੀਂ ਉਹਨੂੰ ਲਾ ਸਕਦਾ ਤੇ ਇਸ ਕਰਕੇ ਜੀ ਉਹਨੇ ਇਹ ਗੱਲ ਕੀਤੀ ਪਰ ਸਰਕਾਰ ਦੀ ਦਖਲਅੰਦਾਜ਼ੀ ਦੇ ਨਾਲ ਅਸੀਂ ਸਹਿਮਤ ਨਹੀਂ ਹਾਂ ਨਹੀਂ ਕਰਨੀ ਚਾਹੀਦੀ ਪਰ ਇਹ ਨਲਾਇਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆ ਕਿ ਇਹਨਾਂ ਨੂੰ ਆਪਣਾ ਚੈਨਲ ਜਿਹੜਾ ਸਿੰਘ ਸਾਹਿਬ ਦੇ ਕਹਿਣ ਤੇ ਹੀ ਬਣਾ ਲੈਣਾ ਚਾਹੀਦਾ ਸੀ ਚਵਾਲ ਸਾਹਿਬ ਜਦੋਂ ਤੱਕ ਗੱਲ ਆਪਾਂ ਕਰੀਏ ਤੁਸੀਂ ਕਿਹਾ ਕਿ ਸਰਕਾਰਾਂ ਨੂੰ ਦਖਲ ਤਾਂ ਨਹੀਂ ਕਰਨਾ ਚਾਹੀਦਾ ਪਰ ਪੀਟੀਸੀ ਦੇ ਵੀ ਜਿੱਥੋਂ ਤੱਕ ਗੱਲ ਕਰਦੇ ਆ ਜਾਂ ਇੱਕ ਨਿੱਜੀ ਚੈਨਲ ਜਿਹਦੀ ਤੁਸੀਂ ਗੱਲ ਕਰ ਰਹੇ ਹੋ ਉਸ ਦੇ ਚੈਨਲ ਦਾ ਵੀ ਜਿਹੜਾ ਇੱਕ ਉਹਨਾਂ ਦਾ ਕੰਟਰੈਕਟ ਹੋਇਆ ਹੋਇਆ ਸੀ ਜਿਹੜਾ ਇੱਕ ਅਨੁਬੰਧ ਹੋਇਆ ਹੋਇਆ ਸੀਗਾ ਉਹਨਾਂ ਦਾ ਉਹ ਖਤਮ ਹੋਣ ਵਾਲਾ ਤਕਰੀਬਨ ਆਖਰੀ ਪੜਾਅ ਤੇ ਹੈਗਾ ਔਰ ਇਹ ਸਰਕਾਰ ਵੀ ਜਾਣਦੀ ਹੈ ਤੇ ਸਾਰਿਆਂ ਨੂੰ ਇਹ ਗੱਲ ਪਤਾ ਹੈ ਰੀਨਿਊਅਲ ਕਦੋਂ ਹੋਏਗਾ ਨਵਾਂ ਹੋਏਗਾ ਨਹੀਂ ਹੋਏਗਾ ਇੱਕ ਦੂਜੀਆਂ ਗੱਲਾਂ ਨੇ ਪਰ ਉਸ ਤੋਂ ਪਹਿਲੇ ਪਹਿਲੇ ਤੁਹਾਨੂੰ ਲੱਗਦਾ ਨਹੀਂ ਕਿ ਉਸ ਤੋਂ ਪਹਿਲੇ ਹੀ ਐਵੇਂ ਦੀ ਜਿਹੜੀ ਖਿੱਚਤਾਣ ਜੀ ਸ਼ੁਰੂ ਹੋ ਗਈ ਹੈ ਖਾਸ ਕਰਕੇ ਕਿਉਂਕਿ ਧਰਮ ਦੀ ਜੇ ਗੱਲ ਕਰੀਏ ਔਰ ਨਾ ਨਾ ਕਰਦੇ ਸਰਕਾਰਾਂ ਦੀ ਗੱਲ ਕਰੀਏ ਉਸ ਦੇ ਨਾਲ ਕੁਛ ਨਾ ਕੁਛ ਮਤਲਬ ਕੀ ਆ ਬਾਹਲੀ ਚੰਗੀ ਗੱਲ ਨਹੀਂ ਹੈਗੀ ਇਹ ਜੀ ਵੇਖੋ ਬੜੇ ਲੰਮੇ ਸਮੇਂ ਤੋਂ ਅਸੀਂ ਪਹਿਲਾਂ ਰੌਲਾ ਪਾ ਰਹੇ ਹਾਂ ਹੁਣ ਜੇ ਭਗਵੰਤ ਸਿੰਘ ਮਾਨ ਨੇ ਦਖਲਅੰਦਾਜ਼ੀ ਕੀਤੀ ਅਤੇ ਸੰਗਤਾਂ ਨੇ ਬੜੇ ਚਿਰ ਤੋਂ ਰੌਲਾ ਪਾ ਰਹੀਆਂ ਸੀ ਹੁਣ ਪਾ ਰਹੀਆਂ ਹੁਣ ਜਿਹੜਾ ਕਨੈਕਟ ਉਹ ਸ਼ੈਨ ਤੋੜ ਲੈਣ ਅਤੇ ਆਪਣਾ ਚੈਨਲ ਹੁਣ ਮੇਰਾ ਖਿਆਲ ਉਹਨਾਂ ਨੇ ਕਿਹਾ ਵੀ ਆ ਕਿ ਅਸੀਂ ਬਣਾਉਂਦੇ ਹਾਂ ਜੇ ਬਣਾਉਣਗੇ ਤਾਂ ਵਧੀਆ ਗੱਲ ਆ ਕਿਉਂਕਿ ਬਜਟ ਸਾਡੇ ਕੋਲ ਆਪਣਾ ਹੈਗਾ ਵਾ ਕਿ ਕਿਉਂ ਅਸੀਂ ਇੱਕ ਨਿੱਜੀ ਪਰਿਵਾਰ ਨੂੰ ਜਿਹੜਾ ਉਹ ਫਾਇਦਾ ਦੇ ਰਹੇ ਹਾਂ ਇਹ ਨਹੀਂ ਹੋਣਾ ਚਾਹੀਦਾ ਅਤੇ ਆਪਣਾ ਚੈਨਲ ਬਣਾਉਣ ਵਧੀਆ ਗੱਲ ਆ ਫਿਰ ਕੋਈ ਵਿਰੋਧ ਨਹੀਂ ਆ ਬਣਾਉਣ ਚਾਹੀਦਾ ਬਣਾਉਣਾ ਜਦੋਂ ਤੱਕ ਗੱਲ ਕਰੀਏ ਸਤਿਕਾਰ ਕਮੇਟੀ ਦੀ ਸਤਿਕਾਰ ਕਮੇਟੀ ਅੱਜ ਆਈ ਹੈ ਕਾਫੀ ਦਿਨ ਹੋ ਗਏ ਨੇ ਇਹ ਜਿਹੜੀ ਖਿੱਚੋਤਾਨ ਚੱਲ ਰਹੀ ਹੈ ਔਰ ਇਹ ਮਸਲਾ ਜਿਹੜਾ ਤਾਂ ਬਹੁਤ ਪੁਰਾਣਾ ਚੱਲ ਰਿਹਾ ਕਾਫੀ ਦਿਨ ਸਾਲਾਂ ਤੋਂ ਚੱਲ ਰਿਹਾ ਇਹ ਅੱਜ ਸਾਡਾ ਇੱਥੇ ਆਉਣ ਦਾ ਇਹੀ ਕਾਰਨ ਹੈ ਕਿ ਸਾਡੀ ਜਿਹੜੀ ਗੱਲ ਹੈ ਨਾ ਉਹ ਲੋਕਾਂ ਦੇ ਵਿੱਚ ਜਾ ਸਕੇ ਨਹੀਂ ਤੇ ਜਿਹੜੀਆਂ ਨਿੱਕੇ ਨਿੱਕੇ ਵੀਡੀਓ ਅਸੀਂ ਖੋਸਾ ਜੀ ਚੱਲ ਰਹੀਆਂ ਆਮ ਸੋਸ਼ਲ ਉਹ ਚੱਲ ਰਹੀਆਂ ਸੀ ਸਾਡਾ ਅੱਜ ਆਉਣ ਦਾ ਇੱਥੇ ਮਕਸਦ ਇਹੀ ਕਿ ਜਿਹੜੀ ਅਸੀਂ ਆਵਾਜ਼ ਉਠਾ ਰਹੇ ਹਾਂ ਸਾਰਿਆਂ ਲੋਕਾਂ ਦੇ ਵਿੱਚ ਸੰਗਤਾਂ ਦੇ ਵਿੱਚ ਜਾਵੇ ਤਾਂ ਹੀ ਇੱਥੇ ਅੱਜ ਆਏ ਹਾਂ ਜੀ ਜੀ ਪਰ ਜਿੱਥੋਂ ਤੱਕ ਗੱਲ ਕੀਤੀ ਜਾਵੇ ਕਿ ਤੁਸੀਂ ਤੁਹਾਡਾ ਕੀ ਟੇਕ ਰਹੇਗਾ ਤੁਸੀਂ ਅੱਗੇ ਇਸ ਤੇ ਕਿਉਂਕਿ ਅੱਜ ਜੇ ਤੁਸੀਂ ਬੜੀ ਜ਼ਿੰਮੇਵਾਰੀ ਦੇ ਨਾਲ ਅੱਜ ਪ੍ਰੈਸ ਕਾਨਫਰੰਸ ਇੱਥੇ ਕੀਤੀ ਹੈ ਔਰ ਆਪਣੀ ਗੱਲ ਰੱਖੀ ਹੈ ਔਰ ਤੁਸੀਂ ਸਰਕਾਰ ਦੇ ਹਿੱਸੇ 'ਚ ਵੀ ਨਹੀਂ ਭੁਗਤੇ ਤੁਸੀਂ ਕਿਹਾ ਵੀ ਸਰਕਾਰ ਨੂੰ ਦਖਲ ਤਾਂ ਨਹੀਂ ਦੇਣਾ ਚਾਹੀਦਾ ਪਰ ਤੁਸੀਂ ਇਹ ਵੀ ਕਿਹਾ ਕਿ SGPC ਨੂੰ ਕਿਤੇ ਨਾ ਕਿਤੇ ਆਪਣਾ ਚੈਨਲ ਖੁਦ ਲਾਉਣਾ ਚਾਹੀਦਾ ਸੀਗਾ ਕੌਮ ਕੀ ਕਰੇ ਕੌਮ ਤਾਂ ਜਿਹੜਾ ਕਾਫੀ ਸਾਲਾਂ ਤੋਂ ਲਗਾਤਾਰ ਜਿਹੜਾ ਹੈਗਾ ਸਿੱਖਾਂ ਦੇ ਵਿੱਚ ਜਿਹੜੀ ਇੱਕ ਟੁੱਟ ਭੱਜ ਹੋ ਰਹੀ ਹੈ ਜਥੇਬੰਦੀਆਂ ਦੇ ਵਿੱਚ ਜਾਂ ਫਿਰ ਜੋ ਵੀ ਸਿੱਖ ਦੀ ਜਿਹੜੀਆਂ ਕੌਮ ਦੇ ਬਾਕੀ ਜਿਹੜੇ ਨੁਮਾਇੰਦੇ ਨੇ ਜਾਂ ਜਥੇਬੰਦੀਆਂ ਨੇ ਉਹਨਾਂ 'ਚ ਇੱਕਜੁੱਟਤਾ ਨਹੀਂ ਦਿਖਾਈ ਦੇ ਰਹੀ ਲਗਾਤਾਰ ਟੁੱਟ ਭੱਜ ਵਖਰੇਵਾਂ ਬਹੁਤ ਹੈਗਾ ਮਤ ਦਾ ਵਖਰੇਵਾਂ ਹੈਗਾ ਵਿਚਾਰਾਂ ਦਾ ਵਖਰੇਵਾਂ ਬਹੁਤ ਜ਼ਿਆਦਾ ਹੈਗਾ ਪਰ ਜਿੱਥੇ ਸਾਡੀ ਆਪਣੀ ਵਿਚਾਰਧਾਰਾ ਦੀ ਗੱਲ ਆ ਉਹ ਇੱਕ ਵੱਖਰਾ ਵਿਸ਼ਾ ਵਾ ਕਿ ਕਿਸੇ ਦੇ ਨਾਲ ਸਾਡੇ ਨਹੀਂ ਮਿਲਦੇ ਪਰ ਜਿੱਥੇ ਪੰਥ ਦੀ ਗੱਲ ਆ ਜਾਂ ਗੁਰੂ ਦੀ ਗੱਲ ਆ ਸਿਧਾਂਤ ਦੀ ਗੱਲ ਆ ਤੇ ਸਾਰਿਆਂ ਨੂੰ ਸਾਨੂੰ ਇਕੱਠੇ ਹੋ ਕੇ ਤੇ ਉਹ ਜਿਹੜੀ ਆ ਗੱਲ ਕਰਨੀ ਚਾਹੀਦੀ ਹੈ ਜਦੋਂ ਤੱਕ ਆਪਾਂ ਅਕਾਲੀ ਦਲ ਦੀ ਗੱਲ ਕਰ ਲਈਏ ਜੇ ਪੰਥਕ ਪਾਰਟੀ ਅਖਵਾਉਂਦੀ ਹੈਗੀ ਹੈ ਪੰਥਕ ਪਾਰਟੀ ਦੇ ਤੌਰ ਤੇ ਉਹਨੂੰ ਜਾਣਿਆ ਜਾਂਦਾ ਹੈ ਵੱਡੇ ਮੋਰਚੇ ਲਾਏ ਪਾਣੀ ਦਾ ਮੋਰਚਾ ਜਿਹੜਾ ਸੀਗਾ ਧਰਮ ਯੁੱਧ ਮੋਰਚਾ ਹੋਰ ਬਥੇਰੇ ਮੋਰਚੇ ਉਹਨਾਂ ਨੇ ਲਾਏ ਹਮੇਸ਼ਾ ਕਹਿੰਦੇ ਅਸੀਂ ਪੰਥ ਦੀ ਰਾਖੀ ਲਈ ਜਾਂ ਪੰਥ ਦੇ ਲਈ ਹਮੇਸ਼ਾ ਜੇਲ੍ਹਾਂ ਵੀ ਭੁਗਤੀਆਂ ਨੇ ਅਤੇ ਮੋਰਚੇ ਵੀ ਲਾਏ ਨੇ ਤੁਸੀਂ ਕੀ ਕਹਿੰਦੇ ਹੋ ਕਿ ਅੱਜ ਜਦੋਂ ਪੰਥ ਦੀ ਗੱਲ ਆਈ ਹੈ ਗੁਰਬਾਣੀ ਵੀ ਜਿਹੜੀ ਹੈਗੀ ਹੈ ਉਹ ਵੀ ਉਹਦੇ ਵਿੱਚ ਹੀ ਆਉਂਦੀ ਹੈ ਧਰਮ ਦੀ ਗੱਲ ਆਈ ਹੈ ਤਾਂ ਤੁਹਾਨੂੰ ਲੱਗਦਾ ਹੈ ਕਿ ਉਹ ਪੰਥ ਤੁਸੀਂ ਅਕਾਲੀ ਦਲ ਨੂੰ ਪੰਥਕ ਪਾਰਟੀ ਦੇ ਰੂਪ ਨਾਲ ਨਹੀਂ ਦੇਖ ਰਹੇ ਵੇਖੋ ਜੀ ਅਕਾਲੀ ਦਲ ਜਦੋਂ 1920 ਅਕਾਲੀ ਦਲ ਸਾਡਾ ਬਣਿਆ ਸੀ ਉਦੋਂ ਇੱਕ ਸਾਡੇ ਬਜ਼ੁਰਗਾਂ ਨੇ ਬੜੀਆਂ ਉਹ ਸ਼ਹੀਦੀਆਂ ਦੇ ਕੇ ਬੜੀਆਂ ਕੁਰਬਾਨੀਆਂ ਦੇ ਕੇ 1920 ਅਕਾਲੀ ਦਲ ਬਣਾਇਆ ਸੀ ਅਤੇ ਉਦੋਂ ਜਿਹੜੇ ਪੰਥ ਦੇ ਕਾਰਜ ਵੀ ਬੜੇ ਵੱਡੇ ਕੀਤੇ ਸੀ ਪਰ ਜਦੋਂ ਦਾ ਬਾਦਲ ਐਂਡ ਪਰਿਵਾਰ ਦੇ ਹੱਥੇ ਵਾਗਡੋਰ ਆਈ ਆ ਉਦੋਂ ਤੋਂ ਗਿਰਾਵਟਾਂ ਬੜੀਆਂ ਆਈਆਂ ਸਾਡਾ ਇਹੋ ਹੀ ਰੋਣਾ ਵਾ ਅੱਜ ਸਾਡਾ ਇੱਥੇ ਆਉਣ ਦਾ ਇਹੋ ਹੀ ਕਾਰਨ ਸੀ ਕਿ ਇੱਕ PDC ਨਿਊਜ਼ ਵਾਸਤੇ ਜਲਾਸ ਸੱਦਿਆ ਜਾਂਦਾ ਵਾ ਪਰ ਜਦੋਂ ਗੁਰੂ ਸਾਹਿਬ ਦੀ ਬਿਰਵੀ ਹੁੰਦੀ ਹੈ ਬਗਰਾੜੀ ਉਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਉਂ ਨਹੀਂ ਜਲਾਸ ਸੱਦੀ ਦੋ ਸਿੰਘ ਬਹਿਬਲ ਕਲਾਂ ਸ਼ਹੀਦ ਹੋ ਜਾਂਦੇ ਆ ਉਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਉਂ ਨਹੀਂ ਜਲਾਸ ਸੱਦੀ
फिर सच्चे सौदे वाले ने ललकार के कहा भी ता गुरु चुक लिया उदों सरकार अकाली दल की श्रोमणी कमेटी भी इन्हां दी उदों क्यों ना प्रशासन की इन्हां ने मीटिंग सदी गई इन्हां को डी जी पी सदे भी ये जिहड़ा वे फड़े जाण बंदे जां श्रोमणी कमेटी उदों जलास सद के कोई सख्त फैसला नहीं दी क्यों नहीं लिया उदों एक परिवार को बचाने वास्ते सारा कुछ किया जाता। फिर श्रोमणी गुरद्वारा प्रबंधक कमेटी ने परिवार के कहते अका जथेदार गुरभजन सिंह ने माफ़ी दी सच्चे सौदे वाले को उस माफ़ी को सीधा करने वास्ते सिद्ध करने वास्ते 92 लाख के गोलक के इश्तहार लाए गए उदों क्यों नहीं इन्होंने विरोध किया इजलास क्यों नहीं सद्या गया भी गलत फैसला वा इसे चीज़ का साडा रोना वा भी जदों इजलास सदने चाहिए जदों पंथ नूं ढाल लग रही आ नुकसान हो रहा उदों तो इजलास सदे नहीं जाते। अज एक निजी अपना पी डी सी न्यूज चैनल पर जो कोई गल आई आ तो तरलो मछी हुए पे ने धामी साहब भी सारे ही भी इदा करा मोर्चा लावे 328 सरूपा का कोई नहीं वह मोर्चा लाते इतने बंदी सिंह का लगा वा उ जाके संजोग करना वो कोई नहीं गल पर जो बादल परिवार का नुकसान होने लगता वा उदों श्रोमणी कमेटी जी तरलो मछी हो जाती। गल कहना चाहते हो कि जेडे एक पर्टिकुलर सियासी धिर जो लगातार जोड़ा हिमायत की जा रही है उन्होंने फायदा दिता जा रहा पर उस जितों तक आप गल करिए दूजे पास धामी जड़े ने इस टाइम प्रधान हरजिंदर सिंह धामी जड़े ने एडवोकेट भी ने वकील भी ने तो वकील होने के नाते जी गल कर रहे हैं या जी गल विरोध कर रहे हैं थोड़ा लगता है कि कितने ना कि कानूनी माहर होने उन्होंने कानूनी तरीके दे नाल भी गल करते हैं इस करके जो उन्होंने फैसले लै रहे हैं या गल कर ले कर रहे हैं तो कला एक सियासी धिर टुकन की गल नहीं हैगी नाल दे नाल पिछे उन्होंने कानून भी खड़ा है। देखो जी अं इस गल दे नाल ते सहमति हाँ भी जिहड़ा सरकार दखलंदाजी कर रही वो नहीं करनी चाहिए उन्होंने अं धामी साहब के उस चीज़ के नाल हैगे हाँ पर नाल दी नाल एक वो परिवार का जो चैनल आ चल रहा उन्होंने हटा के तो अपना श्रोमणी कमेटी का जो चैनल चला असं ये इस गल सिद्ध नहीं करते जो धामी साहब जी गल सही कह रहे अं उस सहमत हाँ भी जी सरकार दखलंदाजी नहीं देनी चाहिए पर धामी साहब एक पास भजपा जाते एम ए शाह को वो सरकार नहीं की क्योंकि वो आंधी गांधी पई है सुधी इस करके असं नहीं चाहते ना सेंटर करे श्रोमणी कमेटी दखलंदाजी ना पंजाब सरकार करे। जो तक पास हो गया हुण विधानसभा दे विच पास हो गया पर इस तों पहले भी एक दो बार इह जे मौके आए ने जदों कि एक सरकार ने जड़ा हैगा एक मौका सीगा कि उन्होंने पास कर दिता कैरों सरकार वेले भी कोई पास होया सी एवें दा पर नाना करदे एस जी पी सी ने उन्हों भी विरोध किया बार बार एक गल कही जा रही है कि जो एस जी पी सी हैगी है कोई भी धार्मिक मसला या इस तरह का कोई भी मसला आता है तो उहदे विच उह अपना इजलास बुला के उहदे विच वख तरह के नुमाइंदे ने मैंबर ने सारे ने वख वख पार्टियां तो भी ने वख वख ने वह गल वखरी है भी किसी धिर दे ज़्यादा किसी दे घट हो सकते पर उन्होंने कहा कि इजलास दे विच ही इहदा फैसला हुंदा है धर्म की गल हैगी है धर्म तो बाहर नहीं होनी चाहिए सरकार का इस तरीके दे नाल पैर रखना और इस तरीके दे नाल उहनूं कर देना पहले भी निखेधी हुई है तो वह जिहड़ा सीगा विरोध किया एस जी पी सी ने। देखो मैं तो बार बार कह रहा कि अं नहीं सहमत पर इन्हों की नलायकी तो हैगी है ना इन्हों जो सिंह साहब एक हुक्म कर रहे हैं इन्हों का अपना बनाया होया तो वो हुक्म नूं क्यों नहीं पूरा कर रहे जे ये चैनल अपना शुरू कर लेंगे तो अज सरकार उन्होंने पंगा ना लेंगे सरकार गल तो चैनल की है ना चैनल अपना बनाते जी एस जी पी सी के पहले जो कार्यकारी प्रधान से हरप्रीत सिंह उन्होंने लांबे किया लांबे तो नहीं कह सकते उन्होंने कह सकते हैं कि उन्होंने उतों मतलब पासे करके उन्होंने भेज दिया गया तो बाद फिर नवे हूँ जो रघुवीर सिंह बने ने जथेदार अकाल से अकाल तख्त थोनों लगता है भी उत्थे भी शायद यही वजह से क्योंकि कार्यकारी प्रधान जोड़े जथेदार से अकाल तख्त के हरप्रीत सिंह उन्होंने कहा सीगा कि तुसी अपना एस जी पी सी जोड़ा वो चैनल लैके आए थोनों लगता है भी एक कारण हो सकता है कि शायद उन्होंने उतों हटाया गया। ये वेखो जी इन्हों अंदर दलों में होर ही बनिया बड़े चिर तो इन्हू लाने फिरते ही ये हूँ वो ही जानते भी की कारण आ पर जोड़ा पेज हूँ भी बनाता वा वो इधर भी निखेद गुरु साहब दे एक समागम से साढ़े अमृतसर के सांगने के जोड़ा रघुवीर सिंह हूँ बनाया तो जोड़े पा के उत्थे चल गया बंदा होर दूजी गल कई परचे दे अगे है होर भी ये निखेध बंदा बनाया जोड़ा बादलों की बोली बोलता वा उन्होंने ये जे उत्थे थापदे कई गल् वा लम्बी गल् चल जाएगी अपनी इंटरव्यू लम्मी हो जूगी हुण हरप्रीत का लाह का कारण भी ये भी है बिच गल सू आई सामने साढ़े सूत्रां राहीं
ਹਰਪ੍ਰੀਤ ਸੁਖਵੀਰ ਨੇ ਸੱਦ ਕੇ ਹਰਪ੍ਰੀਤ ਨੂੰ ਕਿਹਾ ਸੀ ਵੀ ਮੈਨੂੰ ਜਿਹੜੀ ਆ ਉਹ ਮਾਫ਼ ਕੀਤਾ ਜਾਵੇ ਅਕਾਲ ਤਖ਼ਤ ਸਾਹਿਬ। ਉਹ ਕਹਿੰਦੇ ਮੈਨੂੰ ਤੁਸੀਂ ਅਸਤੀਫਾ ਦਿਓ ਅਕਾਲੀ ਦਲ ਤੋਂ, ਤੁਹਾਡੇ ਲੋਕ ਦੁਖੀ ਆ। ਇਹ ਵੀ ਕਾਰਨ ਬਣਿਆ ਸੀ ਲੋਕ ਜਿੱਦਾਂ ਗੱਲਾਂ ਆ ਰਹੀਆਂ, ਇਹ ਜਲੀਲ ਕਰਕੇ ਲਾਉਂਦੇ ਆ ਜਿਹਨੂੰ ਵੀ ਲਾਉਂਦੇ ਆ। ਇਹ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ, ਹੁਣ ਸਾਰੀ ਸੰਗਤ ਵੀ ਜਾਣਦੀ ਹੈ ਚੀਜ਼। ਜਦੋਂ ਤੱਕ 328 ਸਰੂਪਾਂ ਦੀ ਤੁਸੀਂ ਗੱਲ ਕੀਤੀ ਹੈ, ਉਹ ਬਹੁਤ ਲੰਮੇ ਸਮੇਂ ਤੋਂ ਵੀ ਮਾਮਲਾ ਜਿਹੜਾ ਲਟਕਦਾ ਆਇਆ ਹੈ ਕਿ ਉਹ ਗਾਇਬ ਹੋ ਗਏ, ਕਿਉਂ ਹੋ ਗਏ, ਕਿਵੇਂ ਹੋ ਗਏ, ਐਵੇਂ ਕਿਵੇਂ ਗਾਇਬ ਹੋ ਗਏ। ਔਰ ਜਿੱਥੋਂ ਤੱਕ ਜੇ ਸਿੱਖ ਪੰਥ ਦੀ ਜਾਂ ਸਿੱਖ ਰਹਿਤ ਮਰਿਆਦਾ ਦੀ ਅਸੀਂ ਗੱਲ ਕਰੀਏ, ਸਿੱਖ ਰਹਿਤ ਮਰਿਆਦਾ ਦੇ ਵਿੱਚ ਘੱਟੋ ਘੱਟ ਸਭ ਤੋਂ ਜਿਹੜਾ ਉੱਚ ਜਿਹੜਾ ਹੈਗਾ ਉਹਨੂੰ ਜਿਹੜਾ ਜੀਵਿਤ ਗੁਰੂ ਮੰਨਿਆ ਜਾਂਦਾ ਗੁਰੂ ਗ੍ਰੰਥ ਸਾਹਿਬ ਨੂੰ, ਅਤੇ ਉਸਨੂੰ ਜੇ ਦੇਖਿਆ ਜਾਵੇ ਉਸ ਹਿਸਾਬ ਦੇ ਨਾਲ ਲਾਈਵ ਗੁਰੂ ਮੰਨਿਆ ਜਾਂਦਾ। ਅਤੇ ਉਸ ਤਰੀਕੇ ਦੇ ਨਾਲ ਜੇ ਦੇਖਿਆ ਜਾਵੇ ਤਾਂ ਇਸ ਤਰ੍ਹਾਂ ਗਾਇਬ ਹੋਣਾ ਔਰ ਉਹਨਾਂ ਸਰੂਪਾਂ ਦੀ ਹਜੇ ਤੱਕ ਕੋਈ ਥੋਹ ਨਹੀਂ ਪਤਾ ਲੱਗੀ। ਤੁਹਾਨੂੰ ਕੀ ਲੱਗਦਾ ਵੀ ਆਹ ਮਾਮਲੇ ਵੀ ਇਹੀ ਕਾਰਨ ਨੇ ਕਿ ਇਹ ਸਾਰੇ ਵਿੱਚ ਲਟਕ ਰਹੇ ਨੇ? ਵੇਖੋ ਜੀ, ਅਸੀਂ 328 ਸਰੂਪਾਂ ਦੇ 2-3 ਸਾਲ ਹੋ ਗਏ ਅਸੀਂ ਉੱਥੇ ਮੋਰਚਾ ਲਾਇਆ ਸੀ। ਸਾਨੂੰ ਹਿਸਾਬ ਦੇਣ ਦੀ ਬਜਾਏ ਉੱਥੇ ਸਾਨੂੰ ਕੁੱਟਿਆ ਗਿਆ। ਅਸੀਂ ਅਰਦਾਸ ਕੀਤੀ ਸੀ ਵੀ ਅਸੀਂ ਹੱਥ ਨਹੀਂ ਚੁੱਕਾਂਗੇ ਕਿਉਂਕਿ ਗੁਰੂ ਦੀ ਗੱਲ ਹੈ। ਜਾ ਕੇ ਅਸੀਂ ਉੱਥੇ ਨਾਮ ਜਪਿਆ, ਗੱਲਬਾਤ ਆਪਣੀ ਕੀਤੀ, ਪਰ ਇਹਨਾਂ ਦੀ ਟਾਰਗ ਫੋਰਸ ਨੇ ਸਾਨੂੰ ਛੱਲੀਆਂ ਨੂੰ ਕੁੱਟਿਆ। ਸਾਡੀ ਮੰਗ ਕੀ ਸੀ ਵੀ 328 ਦੇ ਸਰੂਪ ਆ ਉਹ ਸਾਨੂੰ ਦੱਸਿਆ ਜਾਵੇ ਵੀ ਕਿੱਥੇ ਗਏ ਆ। ਇਹ ਕਹਿੰਦੇ ਕਿ ਕਿਤੇ ਗਏ ਨਹੀਂ ਆ, ਮਿਸਟੇਕ ਹੋਈ ਆ ਵੀ ਘਬਲੇਬਾਜ਼ੀ ਹੋਈ ਆ। ਸਾਡੀ ਮੰਗ ਇਹ ਵੀ ਜੇ ਘਬਲੇਬਾਜ਼ੀ ਹੋਈ ਆ ਜਿਹੜਿਆਂ ਲੋਕਾਂ ਨੇ ਕੀਤੀ, ਕਿਉਂਕਿ ਕੋਈ ਵੀ ਆਪਾਂ ਸ਼੍ਰੋਮਣੀ ਕਮੇਟੀ ਦਾ ਇੱਕ ਸਿਸਟਮ ਆ, ਕੋਈ ਕਿਲੋ 2 ਕਿਲੋ ਚੀਜ਼ ਵੀ ਆਵੇ ਅਤੇ ਉਹ ਜਿਹੜੀ ਆ ਲੰਗਰ ਦੇ ਵਿੱਚ ਕਿਤੇ ਵੀ ਆਵੇ, ਜਾਂ ਰਮਾਲਾ ਸਾਹਿਬ ਆਉਂਦਾ, ਕੋਈ ਵੀ ਆਉਂਦਾ, ਉਹ ਲਿਖਤ ਦੇ ਵਿੱਚ ਆਉਂਦਾ ਵਾ। ਇੱਕ ਹੈਰਾਨਗੀ ਦੀ ਗੱਲ ਹੈ ਅਤੇ ਇਹਨਾਂ ਦੀ ਸ਼ਰਮਿੰਦਗੀ ਵਾਲੀ ਗੱਲ ਇਹ ਆ ਵੱਡੀ ਇੰਨੀ ਨਲੈਕੀ ਵੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ 328 ਜਿਹੜੇ ਗਏ ਹੁਣ ਕਿਤੇ ਉਹਨਾਂ ਦੀ ਕਿਤੇ ਸਲਿੱਪ ਨਾ ਆਵੇ। ਅਸੀਂ ਆਖਿਆ ਚਲੋ ਮੰਨੋ ਜੇ ਇਹਨਾਂ ਨੇ ਘਬੜੇਬਾਜ਼ੀ ਕੀਤੀ ਹੈ, ਜਿਨ੍ਹਾਂ ਨੇ ਕੀਤੀ ਹੈ ਉਹਨਾਂ ਦੇ ਪਰਚੇ ਦਰਜ ਕਰਾ ਦਿਉ। ਉਹ ਪਾਸੇ ਵੀ ਨਹੀਂ ਆਏ, ਕਿਸੇ ਪਾਸੇ ਨਹੀਂ ਉਹ ਲਾਈ ਗੱਲ, ਪਰ ਉਹ ਸਾਨੂੰ ਇਸ ਚੀਜ਼ ਦਾ ਸ਼ੰਕਾ ਵਾ ਵੀ ਇਹਨਾਂ ਨੇ ਇਤਰਾਜ਼ਯੋਗ ਜਗ੍ਹਾ 'ਤੇ ਜਿਹੜੇ ਆ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਭੇਜੇ ਆ, ਕਿਉਂਕਿ RS ਨਾਲ ਵੀ ਇਹਨਾਂ ਦੀ ਗਾਂਢੀ ਸੰਧੀ ਹੈਗੀ ਆ। ਕਿੱਥੇ ਗਏ ਆ, ਕਿਉਂ, ਕਿਹੜੇ ਹਾਲ 'ਚ ਆ, ਉਹ ਸਾਨੂੰ ਇਸ ਚੀਜ਼ ਦੀ ਅਜੇ ਚਿੰਤਾ ਸਾਰੀ ਕੌਮ ਨੂੰ। ਜਿੱਥੋਂ ਜਿਵੇਂ ਦੇ ਹਾਲ ਲਗਾਤਾਰ ਬਣਦੇ ਜਾ ਰਹੇ ਪਿਛਲੇ ਦਿਨਾਂ ਦੇ ਵਿੱਚ, ਜੇ ਸਿੱਖ ਸਫਿਆਂ ਦੀ ਗੱਲ ਕਰੀਏ, ਬਹੁਤ ਮਜ਼ਬੂਤੀ ਦੇ ਨਾਲ ਜੇ ਗੁਰੂ ਸਾਹਿਬਾਨਾਂ ਦੀ ਗੱਲ ਕਰੀਏ ਤਾਂ ਉਹਨਾਂ ਨੇ ਸਿੱਖ ਕੌਮ ਦੀ ਜਿਹੜੀ ਹੈ ਇੱਕ ਉਹਨਾਂ ਨੂੰ ਸਾਜ ਸੰਭਾਲ ਦੇ ਇੱਕ ਤਰੀਕੇ ਦੱਸੇ ਸੀਗੇ, ਖਾਸ ਕਰਕੇ ਜੋ ਸਿੱਖ ਉਹਨਾਂ ਨੇ ਸਜਾਏ ਸੀਗੇ, ਅਤੇ ਉਹਦੇ ਵਿੱਚ ਵੀ ਇੱਕ ਬਹੁਤ ਵੱਡੀ ਗੱਲ ਸੀਗੀ। ਹੁਣ ਤੁਹਾਨੂੰ ਕੀ ਲੱਗ ਰਿਹਾ, ਨਾ ਨਾ ਕਰਦੇ ਜੇ ਪੰਜਾਬ ਦੀ ਹਾਲਤ ਵੱਲ ਦੇਖੀਏ, ਪੰਜਾਬ ਦੇ ਵਿੱਚੋਂ ਲਗਾਤਾਰ ਜਿਹੜੇ ਨੇ ਯੂਥ ਜਿਹੜਾ ਖਾਸ ਕਰਕੇ ਨੌਜਵਾਨੀ ਜਿਹੜੀ ਹੈ ਉਹ ਬਾਹਰ ਜਾ ਰਹੀ ਹੈ, ਅਤੇ ਪਹਿਲੇ ਹੀ ਇੱਥੇ ਜਿਹੜੇ ਨੇ ਤੁਹਾਡੇ ਵਰਗੇ ਨੇ ਜਾਂ ਜਿਹੜੇ ਇਸ ਉਮਰ 'ਚ ਨੇ ਉਹਨਾਂ ਨੇ ਮੋਰਚਿਆਂ 'ਚ ਜ਼ਿੰਦਗੀਆਂ ਕੱਢ ਦਿੱਤੀਆਂ, ਜਾਂ ਉਹਨਾਂ ਨੇ ਸਿੱਖੀ ਨੂੰ ਬਚਾਉਣ ਦੇ ਵਿੱਚ ਆਪਣੇ ਆਪਣੇ ਮੱਤਾਂ ਦੇ ਅਨੁਸਾਰ ਆਪਣੇ ਆਪਣੇ ਵਿਚਾਰਾਂ ਦੇ ਅਨੁਸਾਰ ਜਿਹੜੀਆਂ ਚੀਜ਼ਾਂ ਕੱਢ ਦਿੱਤੀਆਂ। ਤੁਹਾਨੂੰ ਕੀ ਲੱਗ ਰਿਹਾ ਕਿ ਸਿੱਖ ਕੌਮ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਭਵਿੱਖ ਕਿਵੇਂ ਦਾ ਵੇਖਦੇ ਹੋ? ਵੇਖੋ ਜੀ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਾਜਾ ਆ ਖਾਲਸਾ ਵਾ, ਜਿਹਨੂੰ ਗੁਰੂ ਸਾਹਿਬ ਨੰਦੇੜ ਨੂੰ ਚੱਲ ਗਏ ਸੀ ਨਾ, ਅਤੇ ਉਦੋਂ ਮੁਗਲ ਕਹਿੰਦਾ ਵੀ ਸ਼ਾਇਦ ਕੰਮ ਖਤਮ ਹੋ ਗਿਆ, ਪਰ ਗੁਰੂ ਸਾਹਿਬ ਨੇ ਕਿਰਪਾ ਕੀਤੀ, ਬੰਦਾ ਸਿੰਘ ਬਹਾਦਰ ਨੂੰ ਭੇਜਿਆ, ਅਤੇ ਫਿਰ ਜੋ ਉਹਨੇ ਹਾਲਤ ਕੀਤੀ ਮੁਗਲ ਰਾਜ ਦੀ ਉਹ ਤੁਸੀਂ ਸਾਰੇ ਜਾਣਦੇ ਹੀ ਹੋ। ਇਹ ਗੁਰੂ ਗੋਬਿੰਦ ਸਿੰਘ ਦਾ ਸਾਜਿਆ ਹੋਇਆ ਖਾਲਸਾ ਵਾ, ਇਹਨਾਂ ਬਾਦਲਾਂ ਦਾ ਐਂਡ ਆ, ਪੰਥ ਦੋਖੀਆਂ ਦਾ ਐਂਡ ਆ, ਜਿਹੜਾ ਸਾਡਾ ਨੌਜਵਾਨ ਆ ਅੱਜ ਬਿਲਕੁਲ ਸੁਚੇਤ ਆ। ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਸ਼੍ਰੋਮਣੀ ਕਮੇਟੀ ਤੋਂ ਵੀ ਲਾਂਭੇ ਕਰਾਂਗੇ, ਅਤੇ ਸਰਕਾਰ ਤੋਂ ਤਾਂ ਕੀਤੇ ਹੀ ਅੱਗੇ ਗੁਰੂ ਸਾਹਿਬ ਕਿਰਪਾ ਕਰਨਗੇ। ਗੁਰੂ ਦਾ ਪੰਥ ਆ, ਇਹ ਨਹੀਂ ਖਤਮ ਹੋਊਗਾ, ਇਹਨੂੰ ਕੁਛ ਨਹੀਂ ਹੋਣਾ। ਸ਼੍ਰੋਮਣੀ ਕਮੇਟੀ ਦੀ ਤੁਸੀਂ ਚੋਣਾਂ ਦੀ ਗੱਲ ਕੀਤੀ ਹੈ, ਸ਼੍ਰੋਮਣੀ ਕਮੇਟੀ ਤੋਂ ਲਾਂਭੇ ਕਰਨ ਦੀ ਗੱਲ ਕੀਤੀ ਹੈ, ਇੱਕ ਹੋਰ ਨਾਮ ਅੱਜ ਕੱਲ੍ਹ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਹੈਗਾ, ਜਿਹੜੇ ਕਿ ਪਹਿਲੇ ਵੀ ਅਕਾਲੀ ਦਲ ਦੇ ਵਿੱਚ ਸੀਗੇ ਅਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਹਿ ਚੁੱਕੇ ਨੇ ਬੀਬੀ ਜਗੀਰ ਕੌਰ, ਉਹ ਵੀ ਅੱਜ ਕੱਲ੍ਹ ਕਾਫੀ ਐਕਟਿਵ ਦਿਖਾਈ ਦੇ ਰਹੇ ਨੇ, ਅਤੇ ਕਿਤੇ ਨਾ ਕਿਤੇ ਜਦੋਂ ਦੇ ਉਹਨਾਂ ਨੂੰ ਅਕਾਲੀ ਦਲ ਤੋਂ ਲਾਂਭੇ ਕੀਤਾ ਗਿਆ ਤਾਂ ਦੇ ਉਹ ਥੋੜ੍ਹੇ ਜਿਹੇ ਵੱਖ ਨਜ਼ਰ ਆ ਰਹੇ ਨੇ। ਤੁਹਾਡੇ ਸਾਰਿਆਂ ਦੇ ਨਾਲ ਉਹਨਾਂ ਦੀ ਕੋਈ ਸਹਿਮਤੀ ਬਣਦੀ ਹੈ ਜਾਂ ਉਹਨਾਂ ਦੀ ਗੱਲ 'ਚ ਤੁਸੀਂ ਕਿਤੇ ਨਾ ਕਿਤੇ ਮੁਤਾਸਰ ਹੈਗੇ ਹੋ? ਮੈਂ ਬੇਨਤੀ ਕਰਾਂ, ਇੱਕ ਪਿਛਲੀਆਂ ਇਲੈਕਸ਼ਨਾਂ ਦੇ ਵਿੱਚ, ਕਿਉਂਕਿ ਅਸੀਂ ਵੀ ਹੁਣ ਸਮਾਂ ਲੱਗ ਗਿਆ ਸਾਨੂੰ ਵਿਚਰਦੇ ਹਾਂ, ਜਿਹੜੇ ਪੰਥ ਦੇ ਜੀ ਉਹ ਸ਼੍ਰੋਮਣੀ ਕਮੇਟੀ ਹੁੰਦੀ ਬਾਦਲ ਦੇ ਖਿਲਾਫ ਇਕੱਠੇ ਨਹੀਂ ਨਾ ਹੁੰਦੇ। ਜਿਹੜੀ ਸਾਡੀ ਵੋਟ ਹੈ, ਮੰਨ ਲਓ ਵੋਟ ਹੈਗੀ ਹੈ 30% ਬਾਦਲਾਂ ਦੀ, 90% ਜਿਹੜੀ ਵੋਟ ਹੈ ਦੂਜੀ ਹੈ, 60% ਲਾ ਲਓ, ਹੈ ਨਾ, ਜਿਹੜੀ 60% ਵੋਟ ਹੈ ਨਾ ਉਹਨੂੰ ਬਾਦਲ ਬਣਦੇ ਆ, ਅਤੇ ਫਿਰ ਜਿਹੜੇ ਆ ਧੜੇ ਉੱਠਦੇ ਆ ਨਾ ਜਗੀਰ ਕੌਰ ਵਰਗੇ, ਦੂਜੇ ਲੱਲੀ ਰਾਮ, ਛੱਲੀ ਰਾਮ, ਦੂਜੇ ਤਜੇ, ਇਹ ਜਾ ਕੇ ਅਤੇ ਪੈਸੇ ਲੈ ਕੇ ਉਹਨਾਂ ਕੋਲ ਇਲੈਕਸ਼ਨਾਂ ਦੇ ਵਿੱਚ ਖੜਦੇ ਵੀ ਅਸੀਂ ਇਕੱਠ ਨਹੀਂ ਕਰਾਂਗੇ। ਪਰ ਐਤਕੀ ਅਸੀਂ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੇ ਲੋਕ ਇਕੱਠ ਨਹੀਂ ਚਾਹੁੰਗੇ
ਤੇ ਸੰਗਤ ਸੁਚੇਤ ਹੋ ਗਈ ਰਵੇ ਵੀ ਉਹ ਸਮਝ ਲਓ ਕਿ ਬਾਦਲਾਂ ਦੇ ਖਰੀਦੇ ਹੋਏ ਲੋਕ ਆ ਤੇ ਬਾਦਲਾਂ ਨੂੰ ਫੇਰ ਉਹ ਜਿੰਦਾ ਕਰਨਾ ਚਾਹੁੰਦੇ ਆ। ਇਸ ਕਰਕੇ ਜਿੰਨੇ ਇਹ ਧੜੇ ਆ ਅਸੀਂ ਬੇਨਤੀ ਕਰਦੇ ਹਾਂ ਕਿ ਇੱਕ ਜੁੱਟ ਹੋ ਕੇ ਤੇ ਜਿਹੜੀ ਆ ਇੱਕੇ ਥਾਂ ਤੇ ਇਲੈਕਸ਼ਨ ਲੜਨੀ ਚਾਹੀਦੀ ਸਾਨੂੰ। ਜਿਹੜੇ ਲੋਕ ਨਹੀਂ ਨੇ ਇਕੱਠੇ ਹੁੰਦੇ ਇਹਦਾ ਮਤਲਬ ਉਹਨਾਂ ਦੀ ਕਿਤੇ ਨਾ ਕਿਤੇ ਤਾਰ ਜੁੜੀ ਆ। ਜਦੋਂ ਤੱਕ ਆਪਾਂ ਵਾਪਸ ਗੱਲ ਤੇ ਆ ਜਾਈਏ ਜਿੱਥੋਂ ਆਪਾਂ ਗੱਲ ਸ਼ੁਰੂ ਕੀਤੀ ਸੀਗੀ ਗੁਰਬਾਣੀ ਦੇ ਪ੍ਰਚਾਰ ਪ੍ਰਸਾਰ ਦੀ, ਜਿੱਥੋਂ ਤੱਕ ਗੱਲ ਹੈਗੀ ਹੈ ਚੈਨਲ ਦੀ, ਜਿੱਥੋਂ ਤੱਕ ਇੱਕ ਲਾਉਣ ਦੀ ਗੱਲ ਹੈਗੀ ਹੈ ਔਰ ਖਾਸ ਕਰਕੇ ਸਰਕਾਰ ਦਾ ਐਕਟ ਪਾਸ ਕਰਨ ਦੀ ਗੱਲ ਹੈਗੀ ਹੈ, ਉਹ ਵੀ ਅਜੇ ਹਵਾ ਵਿੱਚ ਕਿਤੇ ਨਾ ਕਿਤੇ ਲਟਕਦਾ ਇਸ ਕਰਕੇ ਦਿਖਾਈ ਦੇ ਰਿਹਾ ਕਿਉਂਕਿ ਗਵਰਨਰ ਦੇ ਕੋਲ ਹੁਣ ਐਕਟ ਗਏ ਨੇ ਅਤੇ ਉਹਨਾਂ ਦੀ ਪੈਰਫਰੀ ਦੇ ਵਿੱਚ ਆਏ ਨੇ। ਉਹ ਬਾਅਦ ਦੀਆਂ ਗੱਲਾਂ ਨੇ ਵੀ ਉਹਦਾ ਕੀ ਬਣੇਗਾ, ਦੋ ਐਕਟ ਨੇ ਉਹ ਪਾਸ ਕਿਵੇਂ ਹੋਣਗੇ ਹੋਣਗੇ ਕੀ ਉਹਦਾ ਮਤਲਬ ਆਉਣ ਵਾਲੇ ਦਿਨਾਂ ਦੇ ਵਿੱਚ ਬਣੇਗਾ। ਪਰ ਨਾਨਾ ਕਰਦੇ ਸਤਿਕਾਰ ਕਮੇਟੀ ਜਿਹੜੀ ਹੈ ਹੁਣ ਅੱਜ ਇਸ 'ਤੇ ਪ੍ਰੈਸ ਕਾਨਫਰੰਸ ਕੀਤੀ, ਤੁਸੀਂ ਆਪਣੇ ਵਿਚਾਰਾਂ ਰੱਖੀਆਂ, ਤੁਸੀਂ ਆਉਣ ਵਾਲੇ ਦਿਨਾਂ 'ਚ ਕੀ ਵਿਉਂਤਬੰਦੀ ਕੀਤੀ ਹੈ ਇਸ ਨੂੰ ਲੈ ਕੇ? ਸਰਕਾਰ ਇੱਕ ਪਾਸੇ, SGPC ਇੱਕ ਪਾਸੇ ਹੈ, ਚੈਨਲ ਲਾਉਣ ਦੀ ਗੱਲ ਵਿੱਚ ਲਟਕੀ ਹੋਈ ਹੈ, ਤੁਹਾਡੀ ਕੀ ਵਿਉਂਤਬੰਦੀ ਹੈ? ਸਾਡੀ ਵਿਉਂਤਬੰਦੀ ਇਹ ਹੈ, ਵੇਖੋ ਇਸ ਟਾਈਮ 'ਤੇ ਕਬਜ਼ ਨੇ ਇਹ ਸ਼੍ਰੋਮਣੀ ਕਮੇਟੀ ਦੇ ਧਾਮੇ ਹੋਣੀ, ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਣਾ ਚੈਨਲ ਚਲਾਓ ਅਤੇ ਸੰਗਤਾਂ ਦੇ ਘਰ ਘਰ ਗੁਰਬਾਣੀ ਪਹੁੰਚਾਓ ਅਤੇ ਸਰਕਾਰ ਨੂੰ ਲੋੜ ਹੀ ਨਾ ਪਵੇ। ਸਰਕਾਰ ਦੀ ਦਖਲਅੰਦਾਜ਼ੀ ਜਿਹੜੀ ਆ ਉਹ ਗਲਤ ਆਹੀਆਂ ਨੇ, ਸੈਂਟਰ ਕਰੇ ਚਾਹੇ ਪੰਜਾਬ ਕਰੇ। ਪਰ ਝਵਾਲ ਜੀ, ਜਿੱਥੋਂ ਤੱਕ SGPC ਦੀ ਗੱਲ ਕਰੀਏ, SGPC ਨੇ ਕਹਿ ਦਿੱਤਾ ਵੀ ਅਸੀਂ ਸਰਕਾਰ ਨਾਲ ਆਡਾ ਲਵਾਂਗੇ ਜੇ ਇਨ ਕੇਸ ਇਹ ਜਿਹੜਾ ਐਕਟ ਨਾ ਰੁਕ ਗਿਆ। ਜਨਰਲ ਇਜਲਾਸ ਹੋਇਆ, ਤੁਸੀਂ ਵੀ ਸੁਣਿਆ, ਇੱਥੇ ਬਸ ਇੱਥੇ ਗੱਲ ਸਮਝਣ ਦੀ ਲੋੜ ਹੈ ਲੋਕਾਂ ਨੂੰ, ਸੰਗਤਾਂ ਨੂੰ, ਸਾਰਿਆਂ ਨੂੰ ਇਹ ਗੱਲ ਸਮਝਣ ਦੀ ਲੋੜ ਆ। ਆਡੇ ਦਾ ਮਤਲਬ ਆ ਵੀ ਡਿਸਟਰਬ ਕਰਨਾ ਕਿਸੇ ਨੂੰ, ਮਾਹੌਲ ਪੰਜਾਬ ਦਾ ਖਰਾਬ ਕਰਨਾ। ਤੁਸੀਂ ਆਪਣਾ ਚੈਨਲ ਬਣਾ ਲਓ ਅਤੇ ਉਹ ਆਪੇ ਬੈਕ ਹੋ ਜਾਣਾ ਕੰਮ, ਠੀਕ ਹੈ ਨਾ? ਇਹ ਤਾਂ ਇੱਕ ਬਹਾਨਾ ਰੱਬ ਰਹੇ ਆ ਵੀ ਅਸੀਂ ਕਿੱਦਾਂ ਆਪਣੀ ਗਰਾਊਂਡ ਕਿੱਦਾਂ ਬਣਾਉਣੀ ਆ, ਬਸ ਹੋਰ ਕੋਈ ਮਸਲਾ ਨਹੀਂ ਆ। ਇਹਨਾਂ ਨੂੰ ਗੁਰਬਾਣੀ ਦਾ ਜਾਂ ਕੋਈ ਦੂਜੀ ਤੀਜੀ ਗੱਲ ਹੈ, ਬਿਲਕੁਲ ਤੁਸੀਂ ਵੇਖੋ ਕਿੰਨਾ ਕੁਛ ਹੋ ਚੁੱਕਾ ਇਹਨਾਂ ਨੇ ਕਦੀ ਕੁਛ ਕੀਤਾ। ਸਿਰਫ ਇਹ ਹੁਣ ਬਾਦਲ ਡਿੱਗਾ ਪਿਆ ਤਾਂ ਉਹਨੂੰ ਫੜ ਫੜ ਠਾਉਣ ਦਾ ਆ, ਬਸ ਆਹ ਮਸਲਾ ਇਹਨਾਂ ਦਾ ਜੀ। ਬਹੁਤ ਬਹੁਤ ਧੰਨਵਾਦ, ਖਾਲਸਾ ਬਾਈ ਜੀ। ਇਹ ਸਾਡੇ ਨਾਲ ਸੀਗੇ ਮਨਜੀਤ ਸਿੰਘ ਝਬਾਲ, ਜਿਹੜੇ ਕਿ ਪੰਜ ਪ੍ਰਧਾਨ ਜਿਹੜੇ ਨੇ ਸਤਿਕਾਰ ਕਮੇਟੀ ਦੇ, ਗੁਰੂ ਗ੍ਰੰਥ ਸਾਹਿਬ, ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ, ਉਹਨਾਂ 'ਚੋਂ ਇੱਕ ਨੇ। ਉਹਨਾਂ ਨੇ ਕਿਹਾ ਕਿ ਜਿਹੜੀ ਸਤਿਕਾਰ ਕਮੇਟੀ ਹੈ ਉਹ ਸਰਕਾਰ ਦੇ ਪਾਸ ਕੀਤੇ ਹੋਏ ਬਿੱਲ ਤੋਂ ਬਿਲਕੁਲ ਸਹਿਮਤ ਨਹੀਂ ਹੈਗੀ ਅਤੇ ਸਰਕਾਰ ਨੂੰ ਨਹੀਂ ਚਾਹੀਦਾ ਕਿ ਉਹ ਧਰਮ ਦੇ ਮਾਮਲਿਆਂ ਦੇ ਵਿੱਚ ਦਖਲ ਕਰੇ। ਪਰ ਫਿਰ ਵੀ ਉਹਦੇ ਬਾਵਜੂਦ ਉਹਨਾਂ ਨੇ ਕਿਹਾ ਕਿ ਜਿੱਥੋਂ ਤੱਕ ਹੋ ਸਕੇ SGPC ਨੂੰ ਚਾਹੀਦਾ ਹੈ ਕਿ ਉਹ ਆਪਣਾ ਨਿੱਜੀ ਚੈਨਲ ਬਣਾ ਦੇਣ ਤਾਂ ਜੋ ਸਾਰਿਆਂ ਨੂੰ ਪ੍ਰਚਾਰ ਪ੍ਰਸਾਰ ਦਾ ਅਧਿਕਾਰ ਮਿਲ ਸਕੇ ਅਤੇ ਇੱਕ ਨਿੱਜੀ ਚੈਨਲ ਜਾਂ ਕਿਸੇ ਪ੍ਰਾਈਵੇਟ ਚੈਨਲ ਦੇ ਹੱਥਾਂ ਦੇ ਵਿੱਚ ਨਾ ਹੋਵੇ। ਪਰ ਉਹਨਾਂ ਨੇ ਬੜੇ ਸਿੱਧੇ ਤੌਰ 'ਤੇ ਇਲਜ਼ਾਮ ਵੀ ਲਾਏ, ਦੋਸ਼ ਲਾਏ ਨੇ ਕਿ ਵਾਰ ਵਾਰ ਅਕਾਲੀ ਦਲ ਨੂੰ ਚੁੱਕਣ ਦੇ ਲਈ ਅਤੇ ਖੜ੍ਹਾ ਕਰਨ ਦੇ ਲਈ ਇੱਦਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ SGPC ਨੂੰ ਵੀ ਕੀਤੀਆਂ ਜਾਂਦੀਆਂ ਅਤੇ SGPC ਜਿਹੜੀ ਉਹਨਾਂ ਵੱਲ ਭੁਗਤ ਰਹੀ ਹੈ, ਇਹ ਉਹਨਾਂ ਨੇ ਸਾਫ਼ ਤੌਰ 'ਤੇ ਕਿਹਾ। ਪਰ ਉਸਦੇ ਜਦੋਂ ਪੁੱਛਿਆ ਕਿ ਤੁਸੀਂ ਤੁਹਾਡਾ ਕੀ ਸਟੈਂਡ ਹੋਏਗਾ ਤਾਂ ਉਹਨਾਂ ਨੇ ਇਹੀ ਕਿਹਾ ਕਿ ਸਾਡਾ ਇਹੀ ਸਟੈਂਡ ਹੈ ਅਤੇ ਅਸੀਂ ਜਿਹੜੇ ਹਰਜਿੰਦਰ ਧਾਮੀ ਜਿਹੜੇ ਕਿ ਪ੍ਰਧਾਨ ਨੇ SGPC, ਉਹਨਾਂ ਨੂੰ ਇਹ ਬੇਨਤੀ ਉਹ ਕਰਦੇ ਹਾਂ ਅਤੇ ਉਹਨਾਂ ਨੂੰ ਇਹ ਸਲਾਹ ਵੀ ਦਿੰਦੇ ਹਾਂ ਕਿ ਹੋ ਸਕੇ ਜਿੱਥੋਂ ਤੱਕ ਤੁਸੀਂ ਚੈਨਲ ਜਿਹੜਾ ਉਹ ਆਪਣਾ ਚਲਾ ਲਓ ਔਰ ਖੁੱਲ੍ਹਾ ਸਭ ਨੂੰ ਪ੍ਰਚਾਰ ਪ੍ਰਸਾਰ ਦਿਓ, ਜਿਹੜਾ ਵੀ ਚਾਹੇ ਉਸ ਨੂੰ ਪ੍ਰਚਾਰ ਅਤੇ ਪ੍ਰਸਾਰ ਪ੍ਰਸਾਰਿਤ ਕਰ ਸਕੇ, ਬ੍ਰੌਡਕਾਸਟ ਕਰ ਸਕੇ। ਅਦਰਵਾਈਜ਼ ਉਹ ਕਹਿੰਦੇ ਕਿ ਅਸੀਂ ਤਾਂ ਆਪਣੀ ਬਾਤ ਦੱਸਾਂਗੇ ਪਰ ਅਸੀਂ ਇਸੇ ਕਰਕੇ ਅੱਜ ਲੋਕਾਂ ਤੱਕ ਆਪਣੀ ਗੱਲ ਪਹੁੰਚਾਉਣ ਲਈ ਆਏ ਹਾਂ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ, ਤੁਸੀਂ ਦੇਖਦੇ ਰਹੋ D5 ਚੈਨਲ ਪੰਜਾਬੀ। D5 ਚੈਨਲ ਪੰਜਾਬੀ ਤੇ ਹੋਵੇਗੀ ਪੱਖ ਦੇ ਮੁੱਦਿਆਂ ਦੀ ਗੱਲ, ਸਿਆਸੀ ਪਾਰਟੀਆਂ ਨੂੰ ਕਰਾਂਗੇ ਸਵਾਲ ਤਾਂ ਕਿ ਲੋਕ ਮਸਲੇ ਹੋਣ ਹੱਲ। 5 ਜੂਨ ਤੋਂ ਲੈ ਕੇ ਆ ਰਹੇ ਹਾਂ ਤੁਹਾਡੇ ਭਰੋਸੇ ਦੇ ਸਾਥੀ D5 ਚੈਨਲ ਪੰਜਾਬੀ ਤੇ ਪੰਜਾਬ ਡਿਬੇਟ। ਸੋਮਵਾਰ ਤੋਂ ਸ਼ੁੱਕਰਵਾਰ ਤੱਕ ਸ਼ਾਮੀ 6 ਵਜੇ ਤੋਂ 7 ਵਜੇ ਤੱਕ ਵੇਖਣਾ ਨਾ ਭੁੱਲਣਾ ਪੰਜਾਬ ਡਿਬੇਟ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ, ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ, ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ, ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ, ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ, ਉਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ, ਖੁੱਲਾਂਗੇ ਅੰਦਰੂਨੀ ਰਾਜ, ਬਣਾਂਗੇ ਬੁਲੰਦ ਆਵਾਜ਼, ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ
हर शहर जावांगे, मनोरंजन नाल जुड़े कलाकारां नाल करवावांगे मुलाकात, संघर्षां वाली जिंदगी ते मारांगे चाल। की ने साडे कानून फर्ज ते अधिकार, की करदी है साडी सरकार, की है तुहाडी मुश्किल दा हल। D5 चैनल पंजाबी दी कचहरी च होवेगी सिर्फ लोकां दी गल। धर्म धरोहर सेहत और संस्कृति की होगी बात। अब D5 चैनल हिंदी भी होगा सर। D5 चैनल पंजाबी, अपनी धरती अपने लोक। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 ਚੈਨਲ ਪੰਜਾਬੀ, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।